मोदी नूं टंग देंगे, मोदी नूं चंड देंगे, विधानसभा च ट्रैक्टर बाड़ देंगे। बाबे दी साढ़े भरा दी गुरु रंधावे नाल बहुत मित्रता है। गुरु रंधावे ने भरा ने साढ़े ने एक पोस्ट भी पाई होवे कि वह पंजाब का नहीं, जो दिल्ली रहन लग गया तो यह मतलब यह थोड़ी है भी वो दिल चो पंजाब लई थां मोगी। सब तो पहला श्री वाहगुरु जी का खालसा, श्री वाहगुरु जी की फतेह। पहुँचे हुए सारे ही सज्जणा मित्रां दा मैं तहे दिल तो धन्यवाद करदा। ये वेला है जब मेरा धन्यवाद करनू भी जी नहीं करता, ये साडा निजी फर्ज है। सो साडे जिन्ने भी भरा साडी इंडस्ट्री, अच्छा मैनू नहीं पता पहला ये गल किसी ने कही है कि नहीं कही, मैं थोनू एक गल दस दिना, जिहड़ी जिम्मेवारी पंजाब दी सियासी पार्टियां दी सी ओ असी साडे कलाकार भाईचारे ने पूरी कीती है। किसान जथेबंदियां तो बाद, किसान जथेबंदियां तो बाद जे कोई बंदा सड़कां ते आया तां ओह साडे कलाकार भरा ने जिन्होंने यूथ नू कहा कि चलो साडे नाल। क्यों? क्योंकि हरेक बारी लच्चर लाना कह के भंड दिता जाता है। कोई भी पंजाब च मुद्दा हो गया चक के गाने वाले ते सट दो भी इहदा गाने वाले ने बिगाड़ती, इहदा गाने वाले दे पिछे लग गए अज्ज। जां इह कह दिता जाता है कि पंजाब तां जी चिट्टे ने खा लिया जी, पंजाब तां नशेड़ी हो गए नौजवान, जां बाहर चले गए जिहड़े इत्थे ने उन्हां दियां बाहां च सूइयां वड़ गईआं। आ 4-5 घंटे इत्थे तुहानूं बैठिआं नूं हो गए, किसी नूं लगी है तोड़? जां कोई बीड़ी सूटा ला के आया साइड ते जाके बैठे ने, तां सारे बैठे ने। इह बदनाम करन दे तरीके ने। सो वीरो जिद्दां तुहानूं सारिआं नूं पता ही है भी आपां इह लड़ाई हुण आर पार दी है। रात तां उहनां ने कहता जिवें पंजाबी असीं उहदे दे उहनां नूं बेनतियां करदे हां कि बाई जी इह साडी रिक्वेस्ट है, तुसीं जिहड़े हाल ते पंजाब हैगा रहिण दो। पर अगलिया ने की किया सहन करते। ये तो वह गल होगी भी असी किसी मूहे हाथ कटिया भी आ हाथ मलाइए तो अगला थोड़े मूहे पिट घुमा लवे भी तुरदा फिरदा नजर आ। वह चुनौती दिती उन्होंने भी आ जाओ हुण, तां करके हुणे लड़ाई आ जिहड़ी वह आर पार की बन गई। पर लड़ाई आर पार की जरूर बन गई, पर लड़ांगे किवें? मेन मुद्दा यह आ जोश बहुत है, चक देंगे टंक देंगे। मैं भी 2-3 दिन कहता रहा विधानसभा जे ट्रैक्टर बाड़ देंगे, ऐं कर देंगे, वह कर देंगे, पर होना कुछ नहीं। इतना लड़ाई है जिहड़ी उह हमेशा कल्ले जोश नाल नहीं जित्ती जांदी, उहदे लई होश होना भी बहुत जरूरी है। सब तो पहल दे आधार ते जिहड़ियां सरकारां अज तुहानूं इह गल कहिंदियां ने कि असीं तुहाडे नाल खड़े हां, तुसीं चलो मूहरे मूहरे, असीं तुहाडे पिछे पिछे आवांगे, जे उह अंदरों साडे नाल हुंदे ना, इह गल समझ लिओ हुण, जे उह अंदरों साडे नाल हुंदे तां हुण तक सुप्रीम कोर्ट च पटीशन पा दिंदे बई इह की है। जिद्दां कैप्टन साहब ने पाणियां दे मुद्दे ते पाया सी ना YSL ते भी असीं नहीं मनदे, तां हुण तां साडी होण दा मसला आ गया। अदां ही कित्थे है आ बिल है जी 2 पेजां दा। जे साडे हितैषी हुंदी पंजाब गौरमेंट, जे साडे पक्ष दी हुंदी तां की करदी, की जवाब दिंदी मोदी नूं? आ पिया लै आ चक, इह क्यों नहीं होया? फिर उत्तों उत्तों ही असीं तुहाडे नाल हाँ, असीं तुहाडे नाल हाँ, लैणियां की ने वोटां? इहना आ मोर्चा इन्ना प्रफुल्लित हो चुकिया, नौजवानी इन्ने जोश चों आ गई, इहदे चों 2022 कढ़णा, होर कुछ नहीं होणा, देखदे रहि जांगे। पर उहनां ने अपने मकसद, जे उह कामयाब हो गए फिर अपने पल्ले कुछ नहीं बचना हैगा। फिर चलो असीं चढ़दी कला दा हमेशा संबोधन करदे हाँ, साडी जिहड़ी कौम है दिलदार है, चढ़दी कला च रहिंदी है ते जिंदा दिली दी गल करदी है। पर बड़े दुख नाल कहना चाह रहा, यह गल मैं कहनी चाहना भी पंजाब जे इत्थों टुटिया तां बहुत पिछे चला जाऊगा। चलो ये नहीं भी खत्म हो जाएंगे, 2% पंजाबी है, त्रासदी इस मुल्क की की है। आखे सनी देओल कहिंदा जी हिंदुस्तान जिंदाबाद है, जिंदाबाद था, जिंदाबाद रहेगा, उहनूं कहिंदे जी पंजाब दा पुत है। तो जदों पंजाब जिंदाबाद की वारी आई, उहदा 2.5 किलो दे हत्थ तों इक उंगली, यह नहीं मोदी नूं कहा गया इदां खड़ा करके भी नहीं मैं उस पंजाब तो आया, उन्होंने पंजाबियों ने मैनू जिता के गुरदासपुर वाले ने भेजा, आपां इन्हां बिलों का बाईकाट कर दिए। इत्थे बुलारे आके बहुत बोलणगे इदां जी उदां जी, गल इदां नहीं होनी। ये गल हुण बाकियों के तां पैर लगन दिंदा नहीं मोदी, सनी देओल तां उहनूं बहुत नेड़ियों जाणदा ना, उह तां कह ही सकदा सी पंजाबी होण दा फर्ज तां करदा। सारी जिंदगी धर्मेंद्र नूं कहिंदे रहे पंजाब दा पुत है, शेर पुत है, सनी देओल नूं कहिंदे रहे मीडिया साडी नहीं गल सुणदा। ये गुरदासपुर इत्थे लोकल है, बाबे दी
ਸਾਡੇ ਭਰਾ ਦੀ ਗੁਰੂ ਰੰਧਾਵੇ ਨਾਲ ਬਹੁਤ ਮਿੱਤਰਤਾ ਹੈ। ਬੂਟ ਬਾਟ ਵੀ ਆਏ ਨੇ ਪਿੱਛੇ ਜੀ, ਉਹਨੇ ਆਪਦੇ ਲਾਂਚ ਕੀਤੇ ਆ ਕੰਪਨੀ ਕੋਈ। ਤਾਂ ਜਦੋਂ ਨੈਸ਼ਨਲ ਮੀਡੀਆ ਸਾਡੀ ਗੱਲ ਨਹੀਂ ਸੁਣਦਾ ਤਾਂ ਮੈਨੂੰ ਨਹੀਂ ਲੱਗਦਾ ਕਿ ਗੁਰੂ ਰੰਧਾਵੇ ਨੇ ਭਰਾ ਨੇ ਸਾਡੇ ਨੇ ਇੱਕ ਪੋਸਟ ਵੀ ਪਾਈ ਹੋਵੇ ਕਿ ਉਹ ਪੰਜਾਬ ਦਾ ਨਹੀਂ। ਜੇ ਉਹ ਦਿੱਲੀ ਰਹਿਣ ਲੱਗ ਗਿਆ ਤਾਂ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਉਹਦੇ ਦਿਲ 'ਚੋਂ ਪੰਜਾਬ ਲਈ ਥਾਂ ਮੁੱਕ ਗਈ। ਸਾਡੇ ਲਈ ਤਾਂ ਉਹ ਮੀਡੀਆ ਬਣ ਸਕਦਾ ਨਾ, ਕਿਉਂਕਿ ਉਹਨੂੰ ਤਾਂ ਪਿੱਟਬੁੱਲ ਵੀ ਫੋਲੋ ਕਰਦਾ। ਅੱਧਿਆਂ ਨੂੰ ਤਾਂ ਪਤਾ ਵੀ ਨਹੀਂ ਹੋਣਾ ਕੌਣ ਹੈ ਪਿੱਟਬੁੱਲ। ਨੈਸ਼ਨਲ ਮੀਡੀਆ ਉਹਨੂੰ ਫੋਲੋ ਕਰਦਾ, ਮਾੜੇ ਚੈਨਲ ਨਾਲੋਂ ਵੱਡਾ ਤਾਂ ਗੁਰੂ ਰੰਧਾਵਾ। ਜੇ ਚਾਰ ਪੋਸਟਾਂ ਪਾ ਦਿੰਦਾ ਲੋਕਾਂ ਦੀਆਂ ਅੱਖਾਂ ਖੁੱਲ ਜਾਣੀਆਂ ਸੀ ਵੀ ਇਹ ਹੋ ਕੀ ਗਿਆ। ਤਾਂ ਤੁਸੀਂ ਉਹਨੂੰ ਕਹੋ ਨਾ ਮੈਸੇਜ ਕਰਕੇ ਕਿ ਭਰਾਵਾ ਤੂੰ ਗੁਰਦਾਸਪੁਰ ਦਾ ਲੋਕਲ ਹੈ, ਤੂੰ ਚਲੋ ਹਰ ਇੱਕ ਬੰਦੇ ਦੀਆਂ ਮਜਬੂਰੀਆਂ ਨੇ ਨਹੀਂ ਆ ਸਕਦਾ, ਅਸੀਂ ਨਹੀਂ ਕਹਿੰਦੇ ਸਾਡੇ ਨਾਲ ਇੱਥੇ ਆ ਕੇ ਲੋਕਲ ਲੜੇ, ਪਰ ਬੋਲ ਤਾਂ ਸਕਦਾ। ਬੋਲਣ ਲੱਗੇ ਦਾ ਕੀ ਮੁੱਲ ਲੱਗਦਾ? ਅੱਜ ਬੱਚਾ ਬੱਚਾ ਬੋਲਦਾ, 14 ਸਾਲ ਦੇ ਨੌਜਵਾਨ ਤੋਂ ਲੈ ਕੇ 95 ਸਾਲ ਦਾ ਬਾਬਾ, ਤੁਸੀਂ ਵੀਡੀਓ ਦੇਖੀ ਹੋਣੀ ਜੀ, ਜੋ ਕਹਿੰਦਾ ਵੀ 5-4 ਨੂੰ ਤਾਂ ਨਾਲ ਲੈ ਕੇ ਮਰੂੰਗਾ, ਫਿਰ ਉਹਦੇ ਕੀ ਹੱਥਾਂ ਨੂੰ ਜਿੰਦਾ ਲੱਗਿਆ ਹੋਇਆ ਇੱਕ ਪੋਸਟ ਹੀ ਟੈਪ ਕਰਨੀ ਆ? ਕਰ ਦੇਵੇ ਨਾ, ਦੁਨੀਆ ਸੁਣੂਗੀ, ਵੱਡੇ ਪੱਧਰ 'ਤੇ ਸੁਣੂਗੀ। ਪਰ ਕਾਰਨ ਕੀ ਹੈ? ਉੱਤੋਂ ਉੱਤੋਂ ਹੀ ਆ ਵੀ ਚੱਕ ਦਿਆਂਗੇ, ਗੱਡ ਦਿਆਂਗੇ, ਮਾਰ ਦਿਆਂਗੇ, ਧਰ ਦਿਆਂਗੇ, ਹੋਣਾ ਕੁਛ ਨਹੀਂ। ਚੱਕਦੇ ਚੱਕਦਿਆਂ ਜੋ ਕੀ ਹੋਣਾ, ਸਿਆਸੀ ਲੀਡਰਾਂ ਨੇ ਆਪਣਾ ਲਾਹਾ ਲੈ ਜਾਣਾ ਅਤੇ ਤੁਸੀਂ ਬਟੇਰੇ ਵਾਂਗੂ ਝਾਕਦਿਆਂ ਨੇ ਰਹਿ ਜਾਣਾ। ਬੜੇ ਸ਼ਰਮ ਨਾਲ ਇਹ ਕਹਿਣਾ ਪੈਂਦਾ ਜੇ ਐਤਕੀ ਇਹ ਹੱਲਾ ਸਾਡੇ ਤੋਂ ਨਾ ਸਾਂਭਿਆ ਗਿਆ ਵੀ ਤਾਂ ਸਾਡੇ ਪੱਲੇ ਕੁਛ ਨਹੀਂ ਰਹਿਣਾ। ਸੋ ਤਾਂ ਕਰਕੇ ਥੋੜ੍ਹਾ ਜਿਹਾ ਹੋਸ਼ ਰੱਖਣਾ ਜ਼ਰੂਰੀ ਹੈ ਨਾਲ ਸਾਨੂੰ। ਇਹ ਮੋਰਚਾ ਤੁਸੀਂ ਇੱਥੇ ਲਾਇਆ, ਧਰਨਾ ਲਾਇਆ, ਧਰਨਿਆਂ ਦਾ ਮਾਹੌਲ ਪੰਜਾਬ ਸ਼ੁਰੂ ਹੋਇਆ, ਇੰਨਾ ਦਿਲ ਨੂੰ ਇੱਕ ਸਕੂਨ ਮਿਲਿਆ, ਖੁਸ਼ੀ ਮਿਲਿਆ ਕਿ ਜਿੰਨਾ ਗਾਉਣ ਵਾਲਿਆਂ 'ਤੇ ਤੌਮਤਾਂ ਲੱਗੀਆਂ ਹੋਈਆਂ ਸੀ ਵੀ ਇਹਨਾਂ ਨੇ ਯੂਥ ਵਿਗਾੜਤਾ, ਉਹਨਾਂ ਨੇ ਉਹ ਦਾਗ ਧੋਤਾ, ਆਪਦਾ ਫਰਜ਼ ਨਿਭਾਤਾ। ਸਾਨੂੰ ਫੋਨ ਪਤਾ ਕੀ ਕਹਿ ਕੇ ਆਉਂਦੇ ਨੇ, ਤੁਸੀਂ ਕੀ ਲੈਣਾ, ਤੁਸੀਂ ਕਿੱਧਰ ਪੜ ਗਏ, ਤੁਸੀਂ ਇੱਧਰ ਕਿੱਧਰ ਚੱਲ ਪਏ, ਤੁਸੀਂ ਆਪਦੇ ਘਰੇ ਬੈਠੋ, ਕਿਉਂ ਬੈਠੋ ਬਈ? ਜਿਨ੍ਹਾਂ ਦੇ ਘਰੇ ਅਸੀਂ ਪ੍ਰੋਗਰਾਮ ਲਾਉਣ ਜਾਣਾ, ਜਿਨ੍ਹਾਂ ਦੇ ਵਿਆਹਾਂ 'ਚ ਜਾਣਾ, ਜਦੋਂ ਉਹਨਾਂ ਦੇ ਘਰੇ ਕੁਛ ਨਹੀਂ ਰਹਿਣਾ ਤਾਂ ਫਿਰ ਸਾਡੇ ਪੱਲੇ ਕੀ ਰਹਿ ਜੂਗਾ? ਚਲੋ ਕਿੱਤੇ ਦੀ ਤਾਂ ਗੱਲ ਛੱਡੋ, ਕੰਮਕਾਰ ਦੀ ਤਾਂ ਗੱਲ ਹੀ ਨਾ ਕਰੋ। ਆਉਣ ਵਾਲੀਆਂ ਨਸਲਾਂ ਨੂੰ ਕੀ ਜਵਾਬ ਦੇਵਾਂਗੇ? ਸਾਰੇ ਗਾਉਣ ਵਾਲੇ ਕੈਨੇਡਾ ਸੈੱਟ ਨੇ, ਸਭ ਦੇ ਘਰ ਨੇ ਕੈਨੇਡਾ, ਸਾਡੇ ਵੀ ਹੈਗੇ ਨੇ, ਜਿੰਨੇ ਭਰਾ ਇੱਥੇ ਬੈਠੇ ਨੇ ਉਹਨਾਂ ਦੇ ਵੀ ਹੈਗੇ ਨੇ। ਚਲੋ ਜਾ ਬਣਾਂਗੇ ਉੱਥੇ। 20 ਸਾਲ ਬਾਅਦ ਸਾਨੂੰ ਸਾਡੇ ਜਵਾਕ ਪੁੱਛਣਗੇ ਕਿ ਡੈਡੀ ਪੰਜਾਬ 'ਚ ਕਿਉਂ ਨਹੀਂ ਰਹੇ, ਆਪਾਂ ਕੀ ਚੱਕਰ ਪੈ ਗਿਆ ਸੀ, ਫਿਰ ਕੀ ਜਵਾਬ ਦੇਵਾਂਗੇ? ਇਹ ਜਾਗਦੀ ਆ ਜ਼ਮੀਰ ਹਲੇ, ਮਰੀ ਨਹੀਂ ਹੈਗੀ। ਸੋ ਤਾਂ ਕਰਕੇ ਵੀਰੋ ਏਕੇ ਦੀ ਲੋੜ ਹੈ। ਜਦੋਂ ਏਜੰਡਾ ਇੱਕ ਹੈ ਫਿਰ ਝੰਡਾ ਕਿਉਂ ਨਹੀਂ ਇੱਕ ਹੈਗਾ? ਅੱਜ ਜੇ ਕੋਈ ਪਹਿਲਾ ਧਰਮ ਹੈ ਕਿਸਾਨੀ, ਜੇ ਅੱਜ ਕੋਈ ਮੁੱਦਾ ਚੱਕਣਾ ਤਾਂ ਉਹਦਾ ਚੱਕੋ ਨਾ, ਅੱਜ ਐਂ ਕਿਉਂ? ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਜਿਹੜਾ ਇਸ ਮੰਚ 'ਤੇ ਆ ਕੇ ਤੁਹਾਨੂੰ ਕਹੂਗਾ ਨਾ ਵੀ ਮੈਂ ਕਰਵਾ ਕੇ ਦਊਂਗਾ ਤੁਹਾਡਾ ਮਸਲਾ ਹੱਲ, ਮੈਂ ਮਿੱਟੀ ਚੱਕ ਕੇ ਐਂ ਕਰ ਦੂੰ, ਮੈਂ ਆਹ ਕਰ ਦੂੰ, ਵੀਰੇ ਯਕੀਨ ਨਾ ਕਰਿਓ। ਪਹਿਲੀ ਮੈਂ ਜਿਹੜੇ ਬੰਦੇ 'ਚ ਆ ਗਈ ਤਾਂ ਤੁਸੀਂ ਇਹ ਸੋਚ ਲਓ ਵੀ ਉਹ ਲੀਡਰੀ ਵੱਲ ਨੂੰ ਤੁਰਨ ਲੱਗ ਗਿਆ, ਉਹ ਸਿਆਸੀ ਬੋਲੀ ਬੋਲਣ ਲੱਗ ਗਿਆ। ਅਤੇ ਦੂਜੇ ਨੰਬਰ 'ਤੇ ਜਿਹਨੇ ਸਹੁੰ ਖਾ ਲਈ ਵੀ ਮੈਂ ਸਹੁੰ ਖਾ ਲੈਂਦਾ, ਅਤੇ ਸਹੁੰਆਂ ਜਿਹੜੀਆਂ ਨੇ ਪਹਿਲਾਂ ਖਾਈਆਂ ਨੇ ਉਹਨਾਂ ਨੇ ਤੁਹਾਨੂੰ ਕੀ ਦਿੱਤਾ? ਆਪਾਂ ਮੋਦੀ ਮੋਦੀ ਕਰੀ ਜਾਂਦੇ ਹਾਂ, ਮੋਦੀ ਨੂੰ ਟੰਗ ਦਿਆਂਗੇ, ਮੋਦੀ ਨੂੰ ਚੰਡ ਦਿਆਂਗੇ। ਅੱਜ ਸਵੇਰੇ ਖੜਕੜ ਕਲਾਂ ਸਰਦਾਰ ਭਗਤ ਸਿੰਘ ਦਾ ਜਨਮ ਦਿਹਾੜਾ, ਅਸੀਂ ਉੱਥੇ ਸ਼ਰਧਾ ਦੇ ਫੁੱਲ ਭੇਟ ਕਰਨ ਗਏ, ਉੱਥੇ ਵੜਨ ਨਹੀਂ ਦਿੱਤਾ ਮੈਨੂੰ। ਚਲੋ ਅਸੀਂ ਮੰਨਦੇ ਹਾਂ ਪ੍ਰੋਟੋਕਾਲ ਦਾ ਕੋਈ ਸਿਸਟਮ ਹੁੰਦਾ, ਨਹੀਂ ਦਿੱਤਾ। 150 ਬੰਦਾ ਪੁਲਿਸ ਵਾਲਾ ਮੁਲਾਜ਼ਮ ਖੜਾ, ਆਖੇ ਜੀ, ਮੈਂ ਕਿਹਾ ਜੀ ਮੱਥਾ ਟੇਕਣ ਜਾਣਾ ਜੀ, ਕੋਈ ਧਰਨਾ ਨਹੀਂ ਸੀ, ਕੋਈ ਰੈਲੀ ਨਹੀਂ ਸੀ, 4 ਬੰਦੇ ਸੀ। ਮੈਂ ਕਿਹਾ ਜੀ ਜਾਣਾ? ਕਹਿੰਦੇ ਨਹੀਂ ਜਾ ਸਕਦੇ। ਮੈਂ ਕਿਹਾ ਜੀ ਕਿਉਂ ਨਹੀਂ ਜਾ ਸਕਦੇ? ਕਹਿੰਦੇ ਜੀ VIP ਲੈਣ ਹੈ। ਮੈਂ ਕਿਹਾ ਜੀ ਹੱਥ ਬੰਨਦੇ ਹਾਂ, ਸਾਨੂੰ ਆਮ ਬੰਦੇ ਵਾਲੀ ਲੈਣ ਦੱਸ, ਤੁਸੀਂ ਉੱਧਰ ਨੂੰ ਜਾ ਬਣਾਂਗੇ। ਕਹਿੰਦੇ ਆਮ ਵਾਲੀ ਕੋਈ ਲੈਣ ਨਹੀਂ ਹੈਗੀ, 1 ਵਜੇ ਤੱਕ VIP ਰਹਿਣਗੇ, ਉਹ ਤੋਂ ਬਾਅਦ 'ਚ ਤੁਸੀਂ ਮੱਥਾ ਟੇਕੋਗੇ। ਕਮ ਸੇ ਕਮ ਤੁਸੀਂ ਭਗਤ ਸਿੰਘ ਦੇ ਸਥਾਨ ਨੂੰ ਤਾਂ ਛੱਡੋ ਨਾ, ਬਾਕੀ ਤਾਂ ਤੁਸੀਂ ਸਿਆਸਤਾਂ ਕਰੀ ਚਲੋ, ਜਮ ਜਮ ਕਰੀ ਚਲੋ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਕਰੋ, ਅਸੀਂ ਕਦੇ ਰੋਕਿਆ ਤੁਹਾਨੂੰ? ਨਾ ਸਾਡੇ ਕਿਸੇ 'ਤੇ ਰੁਕਣਾ। ਪਰ ਉਹ ਸਥਾਨ ਇਕੱਲਾ ਭਗਤ ਸਿੰਘ ਤੁਹਾਡਾ ਥੋੜ੍ਹੀ ਹੈ, ਉਹ ਤਾਂ ਹਿੰਦੁਸਤਾਨ ਦਾ। ਜੇ ਅੱਜ ਅਸੀਂ ਇਸ ਆਜ਼ਾਦ ਹਵਾ 'ਚ ਸਾਹ ਲੈਂਦੇ ਹਾਂ ਤਾਂ ਉਹ ਸਿਰਫ ਉਹਦੀ ਦੇਣ ਹੈ, ਉਹ ਸੂਰਮੇ ਦੀ। ਅੱਜ ਜੇ ਪੰਜਾਬ ਦੀ ਜਵਾਨੀ ਨੂੰ ਜੋਸ਼ ਚੜ੍ਹਦਾ ਵੀ ਹਾਂ ਯਾਰ ਕੁਛ ਕਰੀਏ, ਅੱਧੇ ਨੌਜਵਾਨਾਂ ਨੂੰ ਤੁਹਾਡੇ 'ਚੋਂ ਪਤਾ ਵੀ ਨਹੀਂ ਹੋਣਾ ਵੀ ਹੋ ਕੀ ਗਿਆ, ਪਰ ਉਹਨਾਂ ਨੂੰ ਇਹ ਆ ਵੀ ਸਾਡੇ ਤੋਂ ਸਾਡੇ ਖੇਤ ਖੋ ਰਹੇ ਆ ਤਾਂ ਕੁਛ ਕਰੀਏ, ਕਿੱਥੋਂ ਸ਼ੁਰੂ ਕਰਾਂਗੇ? ਭਗਤ ਸਿੰਘ ਦੇ ਪਿੰਡ ਤੋਂ, ਅਤੇ ਭਗਤ ਸਿੰਘ ਦੇ ਪਿੰਡ 'ਤੇ ਤਾਂ ਆਪਣੇ ਬੰਦੇ ਕਹੀ ਜਾਂਦੇ ਨੇ 1 ਵਜੇ ਤੱਕ ਜੀ ਇੱਥੇ VIP ਕਲਚਰ ਚੱਲਣਾ, ਉਹ ਤੋਂ ਬਾਅਦ 2 ਵਜੇ ਤੱਕ ਉਹ ਅਫਸਰਸ਼ਾਹੀ ਆਉਣੀ ਹੈ, ਅਤੇ ਉਸ ਤੋਂ ਬਾਅਦ ਆਮ ਬੰਦਾ ਆਊਗਾ। ਫਿਰ ਸਾਨੂੰ ਕਿਹੜੇ ਹਿਸਾਬ ਨਾਲ ਕਹਿ ਦਿੰਦੇ ਨੇ ਚੱਕ ਤੋਂ ਅਸੀਂ ਤੁਹਾਡੇ ਨਾਲ? ਸੋ ਬਾਈ ਤੁਸੀਂ ਆਪਦਾ ਵਿਚਾਰ ਰੱਖਿਓ, ਤੁਸੀਂ ਆਪ ਸਿਆਣੇ ਹੋ।